सत श्री अकाल जी सारिਆਂ ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਗਿਲ ਪੰਜਾਬੀ ਫੂਡ ਫੈਕਟਰੀ ਤੇ। ਅੱਜ ਆਪਾਂ ਬਣਾਉਣੇ ਜੀ ਪਾਸਤਾ। ਸੋ ਬੱਚਿਆਂ ਦਾ ਬਹੁਤ ਜ਼ਿਆਦਾ ਫੇਵਰੇਟ ਹੁੰਦਾ ਹੈ ਤੇ ਜੇ ਆਪਾਂ ਬਹੁਤ ਹੀ ਈਜ਼ੀ ਸਮਾਨ ਨਾਲ ਘਰ ਵਿੱਚ ਬਹੁਤ ਹੀ ਘੱਟ ਸਮੇਂ 'ਚ ਬੱਚਿਆਂ ਨੂੰ ਬਣਾ ਕੇ ਦੇ ਦਈਏ ਤਾਂ ਇਸ ਤੋਂ ਬੈਸਟ ਗੱਲ ਕੀ ਹੈ ਜੀ। ਚਲੋ ਜੀ ਫਿਰ ਤੁਹਾਨੂੰ ਜਿਹੜਾ ਆਪਾਂ ਇੰਡੀਅਨ ਸਟਾਈਲ ਦਾ ਪਾਸਤਾ ਤੇ ਸਿਰਫ 5 ਮਿੰਟਾਂ ਦੇ ਵਿੱਚ ਤੁਸੀਂ ਬਣਾ ਸਕਦੇ ਹੋ ਦੱਸਦੇ ਹਾਂ। ਤੇ ਬਹੁਤ ਹੀ ਘੱਟ ਸਮਾਨ ਦੀ ਜ਼ਰੂਰਤ ਹੁੰਦੀ। ਤੇ ਸਭ ਤੋਂ ਪਹਿਲਾਂ ਇੱਥੇ ਆਪਾਂ ਲੈਤਾ ਜੀ ਇਹ ਪਾਸਤਾ, ਜਿੰਨਾ ਕੁ ਆਪਾਂ ਬਣਾਉਣਾ ਹੈ ਉਸ ਤਰ੍ਹਾਂ ਦਾ ਉਹਨਾਂ ਕੁ ਲੈ ਲੈਣਾ ਆਪਾਂ। ਤੇ ਮਾਰਕੀਟ 'ਚ ਤੁਸੀਂ ਪਾਸਤਾ ਈਜ਼ੀਲੀ ਤੁਹਾਨੂੰ ਮਿਲ ਜਾਂਦਾ ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਲੈ ਸਕਦੇ ਹੋ। ਕਈ ਤਰ੍ਹਾਂ ਦਾ ਹੁੰਦਾ ਇਹ, ਕਈ ਡਿਜ਼ਾਈਨ ਹੁੰਦੇ 'ਚ ਬਣੇ ਹੋਏ। ਤੇ ਇਹ ਆਪਾਂ ਹਰਾ ਧਨੀਆ ਲੈ ਲਿਆ, 1 ਟਮਾਟਰ ਲੈ ਲਿਆ, 2 ਆਪਾਂ ਇਹ ਪਿਆਜ਼ ਲਵਾਂਗੇ ਆਪਣੇ। ਤੇ ਇਹ ਆਪਾਂ ਗ੍ਰੀਨ ਪਿਆਜ਼ ਦਾ ਵੀ ਆਹ ਵਾਲੀਆਂ ਚੀਜ਼ਾਂ ਦਾ ਯੂਜ਼ ਕਰਾਂਗੇ। ਤੇ ਅਦਰਕ ਲਵਾਂਗੇ, ਲਸਣ ਵੀ ਲੈ ਸਕਦੇ ਹੋ। ਤੇ ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ ਪਾਵਾਂਗੇ, ਕਾਲਾ ਨਮਕ ਪਾਵਾਂਗੇ ਤੇ ਜਿਹੜਾ ਆਪਣਾ ਨੋਰਮਲ ਖਾਣ ਵਾਲਾ ਨਮਕ ਹੁੰਦਾ ਉਹ। ਤੇ ਗ੍ਰੀਨ ਚਿੱਲੀ ਦਾ ਯੂਜ਼ ਨਾ ਕਰੋ ਜੇ ਬੱਚਿਆਂ ਨੇ ਖਾਣੀ ਹੈ। ਤੇ ਬਾਕੀ ਆਪਾਂ ਲਾਲ ਮਿਰਚ ਦਾ ਥੋੜ੍ਹਾ ਜਿਹਾ ਯੂਜ਼ ਕਰਾਂਗੇ। ਤੇ ਟਮੈਟੋ ਸੌਸ ਚਾਹੀਦੀ, ਇਹੀ ਸਮਾਨ ਹੈ ਜੀ। ਤੇ ਇੱਧਰ ਆਪਾਂ ਜਿਹੜੀ ਗੈਸ 'ਤੇ ਕੜਾਹੀ 'ਚ ਪਾਣੀ ਪਾ ਕੇ ਰੱਖ ਲਿਆ। ਤੇ ਗੈਸ ਹੁਣ ਆਪਾਂ ਕਰ ਲੈਂਦੇ ਹਾਂ ਔਨ। ਤੇ ਗੈਸ ਆਪਾਂ ਔਨ ਕਰ ਲੈਂਦੇ ਹਾਂ ਜੀ। ਗੈਸ ਔਨ ਕਰਕੇ ਆਪਾਂ ਕੜਾਹੀ ਰੱਖ ਦਿੰਦੇ ਹਾਂ। ਸੋ ਕੜਾਹੀ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨਮਕ ਪਾਵਾਂਗੇ। ਇਹ ਆਪਾਂ ਪਾਵਾਂਗੇ 1 ਚਮਚਾ ਭਰ ਕੇ ਨਮਕ ਪਾਵਾਂਗੇ ਆਪਾਂ। ਬਾਕੀ ਤੁਸੀਂ ਪਾਸਤੇ ਦੇ ਅਕੋਰਡਿੰਗ ਪਾਓ, ਜਿੰਨਾ ਕੁ ਪਾਸਤਾ ਲੈ ਰਹੇ ਹੋ। ਸੋ ਇੰਨੇ ਕੁ ਪਾਸਤੇ ਦੇ ਵਿੱਚ ਆਪਾਂ 1 ਚਮਚ ਪਾ ਦਿਆਂਗੇ। ਆਪਣਾ ਜਿਹੜਾ ਪਾਣੀ ਹੈ ਗਰਮ ਹੋ ਚੁੱਕਿਆ ਜੀ। ਹੁਣ ਆਪਾਂ ਜਿਹੜਾ ਪਾਸਤਾ ਲੈਤਾ 1 ਕਟੋਰੀ ਉਹਦੇ ਵਿੱਚ ਪਾ ਦਿਆਂਗੇ ਆਪਾਂ। ਤੇ ਜਦੋਂ ਤੱਕ ਆਪਣਾ ਪਾਸਤਾ ਇਸ ਤਰ੍ਹਾਂ ਬਣਦਾ ਜੀ ਉਦੋਂ ਤੱਕ ਆਪਣੀਆਂ ਜਿਹੜੀਆਂ ਮੇਨ ਸਬਜ਼ੀਆਂ ਆਪਾਂ ਉਹ ਕੱਟ ਲੈਂਦੇ ਹਾਂ। ਮੈਨੂੰ ਪਲੇਟ ਲਿਆ ਕੇ ਦੇ। ਲਓ ਜੀ ਆਪਾਂ ਪਿਆਜ਼ ਛਿੱਲ ਲਿਆ ਤੇ ਥੋੜ੍ਹਾ ਜਿਹਾ ਇੰਨਾ ਕੁ ਅਦਰਕ ਚੀਰ ਲਿਆ ਆਪਾਂ। ਇਹਨਾਂ ਨੂੰ ਬਰੀਕ ਬਰੀਕ ਚੀਰਾਂਗੇ। ਤੇ ਪਾਸਤੇ ਨੂੰ ਵੀ ਆਪਾਂ ਹਿਲਾਉਣਾ ਹੈ ਵਿੱਚ ਦੀ, ਭੁੱਲ ਨਹੀਂ ਜਾਣਾ ਪਾਸਤੇ ਨੂੰ ਰੱਖ ਕੇ, ਨਹੀਂ ਤਾਂ ਫਿਰ ਥੱਲੇ ਲੱਗ ਜੂਗਾ, ਤੁਹਾਨੂੰ ਦੱਸਿਆ। ਤੇ ਟਮਾਟਰ ਨੂੰ ਵੀ ਆਪਾਂ ਬਰੀਕ ਚੀਰਾਂਗੇ। ਸੋ ਆਪਾਂ ਸਾਰੀਆਂ ਚੀਜ਼ਾਂ ਨੂੰ ਬਰੀਕ ਬਰੀਕ ਚੀਰ ਲਾਂਗੇ। ਹਰੇ ਪਿਆਜ਼ ਦੀਆਂ ਭੁੱਕਾਂ ਚੀਰ ਲਾਂਗੇ। ਇਹ ਪਿਆਜ਼ ਚੀਰਾਂਗੇ। ਅਦਰਕ ਨੂੰ ਵੀ ਆਪਾਂ ਬਰੀਕ ਚੀਰਾਂਗੇ, ਬਿਲਕੁਲ ਫਾਈਨ। ਪਾਸਤੇ ਨੂੰ ਆਪਾਂ ਚੈੱਕ ਕਰਾਂਗੇ ਇਸ ਤਰ੍ਹਾਂ, ਦੇਖੋ ਵੀ ਕਿੰਨਾ ਕੁ ਪੱਕ ਚੁੱਕਿਆ। ਹਜੇ ਪੱਕਿਆ ਨਹੀਂ, ਹਜੇ ਇਹਨੂੰ ਟਾਈਮ ਲੱਗੂਗਾ। ਸੋ ਥੋੜ੍ਹਾ ਆਪਾਂ ਇਹਨੂੰ ਉਬਾਲਾਂਗੇ। ਸੋ ਆਪਾਂ ਇਹ ਵਾਲਾ ਪਿਆਜ਼ ਵੀ ਚੀਰਾਂਗੇ ਜੀ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ। ਜਿੰਨੀ ਕੁ ਆਪਾਂ ਲੋੜ ਹੋ ਜੇ, ਆਪਾਂ ਨੂੰ ਅੱਧੇ ਪਿਆਜ਼ ਦੀ ਲੋੜ ਹੋਊਗੀ ਤਾਂ ਆਪਾਂ ਅੱਧਾ ਪਿਆਜ਼ ਹੀ ਪਾਵਾਂਗੇ। ਸੋ ਆਪਾਂ ਜ਼ਿਆਦਾ ਸਬਜ਼ੀਆਂ ਦਾ ਯੂਜ਼ ਨਹੀਂ ਫਿਰ ਕਰਾਂਗੇ। ਤੇ ਇਹਦੇ ਵਿੱਚ ਤੁਸੀਂ ਦਿਲ ਖੋਲ੍ਹ ਕੇ ਸਬਜ਼ੀਆਂ ਦਾ ਯੂਜ਼ ਕਰੋ। ਜਿੰਨੀਆਂ ਸਬਜ਼ੀਆਂ ਜਿਹੜੀਆਂ ਤੁਹਾਨੂੰ ਪਸੰਦ ਹੈ, ਜੋ ਵੀ ਸਬਜ਼ੀ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਕਿਉਂਕਿ ਇੰਡੀਅਨ ਰੈਸਪੀ ਆਪਾਂ ਇੰਡੀਅਨ ਸਟਾਈਲ ਨਾਲ ਬਣਾ ਰਹੇ ਹਾਂ। ਸੋ ਜਿਹੜੀ ਸਬਜ਼ੀ ਪਾਉਣੀ ਉਹੀ ਯੂਜ਼ ਕਰੋ ਤੁਸੀਂ, ਉਹੀ ਸਬਜ਼ੀ ਦਾ। ਤੇ ਫੁੱਲ ਇੰਡੀਅਨ ਟੱਚ ਨਾਲ ਬਣਾਵਾਂਗੇ ਆਪਾਂ, ਕਿਉਂਕਿ ਜਿਹੜੇ ਮਸਾਲੇ ਹੋ ਗਏ ਸਭ ਕੁਛ ਆਪਾਂ ਇੰਡੀਅਨ ਸਟਾਈਲ ਨਾਲ ਹੀ ਮਸਾਲੇ ਆਪਣੇ ਯੂਜ਼ ਕਰਾਂਗੇ। ਸੋ ਇੱਥੇ ਆਪਾਂ ਅੱਧਾ ਪਿਆਜ਼ ਹੀ ਚੀਰ ਲਿਆ, ਬਸ ਆਪਾਂ ਨੂੰ ਇੰਨੇ ਕੁ ਪਿਆਜ਼ ਦੀ ਜ਼ਰੂਰਤ ਹੈ। ਥੋੜ੍ਹਾ ਜਿਹਾ ਟਾਈਮ ਲੱਗੂਗਾ ਇਹਨੂੰ ਪੱਕਣ 'ਤੇ, ਆਪਾਂ ਪਕਾ ਲੈਂਦੇ ਹਾਂ। ਤੇ ਟਮਾਟਰ ਵੀ ਚੀਰ ਲੈਂਦੇ ਆਪਾਂ ਆਪਣਾ। टमाटर का आप यूज़ ज़्यादा करांगे, ये बरीक टमाटर चीरांगे।
सो टमाटर भी बरीक चीरांगे वाला आपां वड्डियां फाड़ियां नहीं करांगे टमाटर दियां। पास्ता चेक कर देंगे आप अपना ज़्यादा भी ओवर कुक नहीं होना चाहिए। सो देखो बिल्कुल परफेक्ट है जिहड़ा पक चुक्या पास्ता। तो हुण आपां पास्ते नूं जिहड़ा देखो जी इस तरह उबाल लिया सीगा ते इस तरह रेडी हो गया ये। सो वधिया चंगी तरह पका लिया आपां ते इहनूं आपां ठंडे पानी विच है जिहड़ा छाण के ठंडे पानी विच भी कढ लिया ते बिल्कुल रेडी हो गया। सो हुण आपां गैस है जिहड़ा अपना दोबारा ऑन करांगे ते एक दूसरी है जिहड़ी कढ़ाई लै लांगे आपां। लो जी हुण अपनी कढ़ाई जिहड़ी गर्म हो चुकी है। हुण आपां इहदे विच रिफाइंड पावांगे। तुसीं कोई भी ऑयल जां घिओ जिहड़ा यूज़ करदे हो पा सकदे हो जिन्ना ਆਪਾਂ ਨੂੰ ਚਾਹੀਦਾ 3-4 ਚਮਚੇ ਆਪਾਂ ਉਹਨਾਂ ਪਾਵਾਂਗੇ ਤੇ ਇਹਨੂੰ ਗਰਮ ਹੋਣ ਦੇਵਾਂਗੇ। ਮੀਡੀਅਮ ਫਲੇਮ ਰੱਖਾਂਗੇ ਗੈਸ ਦੀ, ਜ਼ਿਆਦਾ ਹਾਈ ਵੀ ਨਹੀਂ ਤੇ ਜ਼ਿਆਦਾ ਸਲੋ ਵੀ ਨਹੀਂ। ਜਦੋਂ ਆਪਣਾ ਆਇਲ ਹੈ ਜਿਹੜਾ ਗਰਮ ਹੋ ਗਿਆ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜਾ ਜਿਹਾ ਜੀਰਾ ਪਾਵਾਂਗੇ ਕਿਉਂਕਿ ਇੰਡੀਅਨ ਟੱਚ ਦਾ ਖਾਣਾ ਹੋਵੇ ਤੇ ਆਪਾਂ ਜੀਰਾ ਨਾ ਪਾਈਏ। ਤੁਸੀਂ ਚਾਹੋ ਤਾਂ ਇਹਦੇ ਵਿੱਚ ਰਾਈ ਦਾ ਵੀ ਯੂਜ਼ ਕਰ ਸਕਦੇ ਹੋ ਤੇ ਪਰ ਆਪਾਂ ਇਕੱਲਾ ਜੀਰਾ ਪਾਉਨੇ ਆ ਜੀ। ਸੋ ਤੜਕੇ ਦੇ ਵਿੱਚ ਜੀਰਾ ਬਹੁਤ ਜ਼ਰੂਰੀ ਹੈ ਤੇ ਆਪਣਾ ਆਇਲ ਜਿਹੜਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ ਤੇ ਜੀਰੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ इस तरह। जीरा अपना ब्राउन हो गया जी। हुण सब तो पहला आपां इहदे विच पावांगे अदरक बरीक कट्टिया होया, फिर अपने ये प्याज, उस तो बाद अपने हरे प्याज ते टमाटर नहीं आपां हजे पावांगे, बिल्कुल एंड ते पावांगे आपां। पहलां आपां इन्हां सारियां चीज़ां नूं पकावांगे। चंगी तरह पकावांगे जी वधिया आपां। सो हुण आपां फ्लेम है जिहड़ी मीडियम रखी हुई है, बिल्कुल स्लो कर देंगे हुण आपां ते स्लो करके इहनूं पक्कण देवांगे थोड़ा टाइम अपने आप सारियां चीज़ां नूं। लो जी हुणे पकना स्टार्ट हो गया। हुण आपां इहदे विच टमाटर पावांगे अपने। तो टमाटर आपां एक टमाटर का यूज़ किया, टमाटर ज़्यादा यूज़ करांगे आपां इहदे विच ते इहनूं पकावांगे चंगी तरह। हुण आपां ना बिल्कुल स्लो फ्लेम ते रख देंगे इहनूं इस तरह अपने आप पकण वास्ते। टमाटर नूं बिल्कुल आपां नरम करना, जो वधिया नरम हो गया ना चंगी तरह पक गया उदों तक आपां इहनूं पकाउणा। तो तुसीं ढक के भी है जिहड़ा बिल्कुल स्लो फ्लेम कर दिओ ते इहनूं एक प्लेट ना ढक्कन ना ढक के कढ़ाई नूं तां भी जिहड़े अपने टमाटर है नरम हो जाणगे। तो इस तरह अपने आप पक्की जाणगे थोड़ा टाइम। ਜਦੋਂ तक अपनियां सारियां चीज़ां ਇਹ पकदियां जी टमाटर पकदे ने उदों तक आपां धनिए नूं है जिहड़ा बरीक बरीक चीर लांगे। धनिए नाल आपां सिर्फ गार्निश करांगे अपने पास्ते नूं ते आपां नूं थोड़ा जिहा चाहीदा। ਵਿੱਚ ਵੀ ਆਪਾਂ ਇਹਨੂੰ ਵੀ ਚੈੱਕ ਕਰਦੇ ਰਵਾਂਗੇ। ਬਰੀਕ ਚੀਰਾਂਗੇ ਵਧੀਆ। ਸੋ ਇਹਨੂੰ ਵੀ ਤੁਸੀਂ ਦੇਖਦੇ ਰਹਿਣਾ ਕਿਤੇ ਇਹ ਨਾ ਹੋਵੇ ਬਾਅਦ ਵਿੱਚ ਸਾਰਾ ਕੁਝ ਹੀ ਹੈ ਜਿਹੜਾ ਮੁੜ ਕੇ ਥੱਲੇ ਰੱਖ ਜੇ। ਸੋ ਆਪਣੇ ਬਿਲਕੁਲ ਚੰਗੀ ਤਰ੍ਹਾਂ ਪੱਕ ਚੁੱਕੀ ਹੈ ਜੀ ਇਹ। ਹੁਣ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਪਾਵਾਂਗੇ। टेस्ट अकॉर्डिंग नमक पावांगे जी आपां थोड़ा जिहा ते लाल मिर्च पावांगे आपां जिन्नी तुसीं खाना पसंद करदे हो। सो आपां चंगी तरह मिला देंगे इहनूं। इहदे विच आपां पावांगे अपना धनिया पाउडर थोड़ा जिहा, ऑप्शनल है, जिहड़ियां चीज़ां तुसीं यूज़ करनियां अपने अकॉर्डिंग यूज़ कर लो। सोने सारे मसाले नूं चंगी तरह इहदे विच मिलावांगे आपां। टमाटर आपां चंगी तरह पका लए अपने।
ਹੁਣ ਆਪਾਂ ਇਹਨਾਂ ਨੂੰ ਮਸਾਲੇ ਨੂੰ ਥੋੜੀ ਦੇਰ ਭੁੰਨਾਂਗੇ ਵੀ ਜਿਹੜਾ ਇਹਨਾਂ ਦਾ ਫਲੇਵਰ ਹੈ ਥੋੜਾ ਜਿਹਾ ਪੱਕ ਜੇ। ਤੇ ਹੁਣ ਆਪਾਂ ਇਹਦੇ ਵਿੱਚ ਆਪਣਾ ਪਾਸਤਾ ਹੈ ਜਿਹੜਾ ਤਿਆਰ ਕਰਕੇ ਰੱਖਿਆ ਸੀ ਉਹ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਲਾਵਾਂਗੇ ਇਸ ਤਰ੍ਹਾਂ ਪਾਸਤੇ ਨੂੰ। ਤੇ ਹੁਣ ਇਹਦੇ ਉੱਪਰੋਂ ਆਪਾਂ ਪਾਵਾਂਗੇ ਕਾਲਾ ਨਮਕ ਹੀ ਆਪਣਾ, ਇਹਦੇ ਨਾਲ ਫਲੇਵਰ ਵਧੀਆ ਆਊਗਾ। ਲਓ ਜੀ ਹੁਣ ਆਪਾਂ ਗੈਸ ਨੂੰ ਕਰ ਦਿਆਂਗੇ ਬੰਦ, ਗੈਸ ਕਰ ਦਿਆਂਗੇ ਆਫ। ਤੇ ਇਹਦੇ ਉੱਪਰ ਗਾਰਨਿਸ਼ ਕਰਾਂਗੇ ਹਰੇ ਧਨੀਏ ਨਾਲ। ਦੇਖੋ ਇਸ ਤਰ੍ਹਾਂ ਬਣ ਚੁੱਕਿਆ ਜੀ ਇਹ ਵਧੀਆ। ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਟਮੈਟੋ ਸੌਸ ਪਾਵਾਂਗੇ। ਇਸ ਤਰ੍ਹਾਂ ਆਪਾਂ ਟਮੈਟੋ ਸੌਸ ਪਾ ਦੇਂਗੇ ਵਿੱਚ। ਤੇ ਟਮੈਟੋ ਸੌਸ ਨੂੰ ਵੀ ਹੈ ਜਿਹੜਾ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਿਆਂਗੇ। ਤੇ ਸੌਸ ਆਪਾਂ ਵਿੱਚ ਮਿਲਾ ਲਈ ਹੈ ਜੀ। ਦੇਖੋ ਕਿੰਨਾ ਵਧੀਆ, ਦੇਖਣ ਵਿੱਚ ਵੀ ਕਿੰਨਾ ਵਧੀਆ ਲੱਗ ਰਿਹਾ, ਟੇਸਟੀ ਲੱਗ ਰਿਹਾ। ਸੋ ਹੁਣ ਆਪਾਂ ਕੋਈ ਵੇਟ ਨਾ ਕਰਦੇ ਹੋਏ ਤੇ ਆਪਾਂ ਇਹਨੂੰ ਕਰਦੇ ਹਾਂ ਸਰਵ ਇੱਕ ਪਲੇਟ ਦੇ ਵਿੱਚ ਖਾਣ ਵਾਸਤੇ। ਤੇ ਹਰਫ ਨੂੰ ਵੀ ਬੁਲਾ ਲੈਂਦੇ ਹਾਂ। ਸੋ ਹਰਫ ਬਾਹਰ ਖੇਡਦਾ ਫਿਰਦਾ ਯਾਰ, ਮੈਂ ਥੋੜਾ ਜਿਹਾ ਧਿਆਨ ਨਾਲ ਆਪਾਂ ਇਹਨੂੰ ਸਰਵ ਕਰ ਲੈਂਦੇ ਹਾਂ। ਬਹੁਤ ਵਧੀਆ ਬਣਦਾ ਜੀ ਤੇ ਬਹੁਤ ਹੀ ਘੱਟ ਸਮੇਂ 'ਚ ਬਣ ਜਾਂਦਾ। ਸੋ ਜ਼ਰੂਰ ਆਪਣੇ ਬੱਚਿਆਂ ਲਈ ਬਣਾਇਓ ਤੇ ਉਸ ਤੋਂ ਬਾਅਦ ਮੈਨੂੰ ਜ਼ਰੂਰ ਦੱਸਿਓ ਕਿ ਕਿਸ ਤਰ੍ਹਾਂ ਦਾ ਬਣਿਆ। ਪਾਸਤਾ ਜੀ ਬਿਲਕੁਲ ਬਣ ਕੇ ਰੈਡੀ ਹੋ ਗਿਆ। ਸੋ ਹੁਣ ਆਪਾਂ ਖਾਂਦੇ ਹਾਂ ਜੀ। ਤੇ ਜੇ ਤੁਸੀਂ ਸੌਸ ਹੋਰ ਪਾਉਣੀ ਹੈ ਤਾਂ ਪਾ ਸਕਦੇ ਹੋ। ਸੋ ਆਪਣੀ ਮਰਜ਼ੀ ਨਾਲ ਖਾਓ, ਜਿਵੇਂ ਖਾਣਾ। ਚਾਹ ਨਾ ਖਾਓ। ਆਲਾ ਹਰਫ ਖਾ ਕੇ ਦੇਖ ਕਿਵੇਂ ਬਣੇ। ਸਵਾਦ ਬਣੇ ਨਾ? ਮਿਰਚਾਂ ਤਾਂ ਨਹੀਂ ਵਾਲੀਆਂ? ਬਹੁਤ ਟੇਸਟੀ ਬਣਿਆ ਜੀ। ਸੋ ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ ਕਿਸੇ 'ਚ ਤੁਹਾਨੂੰ ਹੋਰ ਵਧੀਆ ਜੀ ਰੈਸਪੀ ਲੈ ਕੇ। ਤੇ ਤਦ ਤੱਕ ਲਈ ਤੁਸੀਂ ਸਾਰੇ ਆਪਣਾ ਖਿਆਲ ਰੱਖੋ ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਬਾਏ ਬਾਏ।